लोगों की खंघ बहुत पुरानी ते नहीं आराम आउंदा पिया, उन्हां वास्ते एक आसान जिहा टोटका देने आ। तुसीं वेखना कि 2-4 वारी तुसीं करोगे ते रब सोना करम कर देगा, तुहाडी पुरानी तो पुरानी खंघ भी दूर हो जाएगी। देसी घ्यो लैके ना ਉਹਦਾ 1 चम्मच ਜਾਂ 2 चम्मच तुसीं लै लवो, ठीक है। ਉਹਨੂੰ ਫਰਾਈ ਪੈਨ 'ਚ ਪਾ ਲੈਣਾ, ਉੱਤੋਂ ਗੁੜ ਦੀ ਐਡੀ ਕਿ ਢੇਲੀ ਲੈ ਕੇ ਨਾ ਗੁੜ ਜਿਹੜਾ ਰੋੜੀ ਵਾਲਾ ਹੁੰਦਾ ਉਹ ਵਿੱਚ ਪਾ ਲੈਣਾ, ਠੀਕ ਹੈ। ਉਹਨੂੰ ਚੰਗੇ ਤਰੀਕੇ ਨਾਲ ਜਿਹੜਾ ਨਾ ਬਰਾਊਨ ਕਰਨਾ। ਤੁਸੀਂ ਜਦੋਂ ਘਿਓ ਵੀ ਸਾਰਾ ਮਿਕਸ ਹੋ ਜੇ ਨਾ, ਸਾਰਾ ਜਦੋਂ ਰਹਿ ਜੇ ਨਾ, ਤਾਂ ਉਹਨੂੰ ਤੁਸੀਂ ਲਾ ਲੈਣਾ, ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਨਾ ਰਾਤ ਨੂੰ ਜਦੋਂ ਤੁਸੀਂ ਸੌਣਾ ਨਾ, ਤੇ ਉਸ ਤੋਂ ਪਹਿਲੇ ਥੋੜਾ ਸਾਰਾ ਨਾ ਅੱਧਾ ਚਮਚ ਜਿਹੜਾ ਉਹ ਤੁਸੀਂ ਉਹਨੂੰ ਚੱਟ ਲੈਣਾ, ਖਾ ਲੈਣਾ, ठीक है। चंद दिन तुसीं एवें कर लो, तुहाडी पुरानी तो पुरानी जिहड़ी खांसी है ना, अल्लाह पाक दे फजलो करम नाल वेखना कि दूर हो जाएगी।